हाँ जी, सत श्री अकाल जी सारिਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿਸ਼ਵਕਰਮਾ ਮੋਟਰ ਗਰਾਜ ਤੇ ਅੱਜ ਸਾਡੇ ਕੋਲੇ ਆਈ ਹੈ ਜੀ VW ਦੀ ਵੈਂਟੋ। ਇਹਨੂੰ ਪ੍ਰੋਬਲਮ ਆ ਜੀ ਇੰਜੈਕਟਰਾਂ ਦੀ ਨੌਕਿੰਗ ਦੀ। ਇਹਦੀ ਜਿਹੜੀ ਇੰਜੈਕਟਰਾਂ ਦੀ ਨੌਕਿੰਗ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ। ਜਦੋਂ AC ਲਾਉਣੇ ਆ ਤੇ ਆਵਾਜ਼ ਜਿਹੜੀ ਹੈ ਟਰੈਕਟਰ ਵਰਗੀ ਹੋ ਜਾਂਦੀ, ਕੜਕੜ ਕਰਨ ਲੱਗ ਪੈਂਦੀ ਹੈ। ਇੰਜਨ ਦਾ ਸਾਊਂਡ ਤੁਸੀਂ ਸੁਣ ਸਕਦੇ ਹੋ ਵੀ ਬਹੁਤ ਜ਼ਿਆਦਾ ਸਾਊਂਡ ਹੈ। ਤੇ ਹੁਣ ਅਸੀਂ ਇੰਜੈਕਟਰਾਂ ਦੀ ਕਰਾਂਗੇ ਜੀ ਨੌਕਿੰਗ ਖਤਮ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਸਾਊਂਡ ਹੈ, ਕੜ ਕਰਦੀ ਹੈ। ਤੇ ਇਹਦੀ ਆਵਾਜ਼ ਕਰਾਂਗੇ ਜਮਾਂ ਪੈਟਰੋਲ ਵਰਗੀ। ਤੇ ਤੁਹਾਨੂੰ ਦੱਸਦੇ ਵੀ ਅਸੀਂ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਕੰਮ। ਆ ਜਾਓ ਜੀ। ਹੁਣ ਸਭ ਤੋਂ ਪਹਿਲਾਂ ਜਾਣਾ ਜੀ ਆਪਾਂ VW 'ਚ। ਤੁਸੀਂ ਦੇਖ ਸਕਦੇ ਹੋ ਇਹਦੇ 'ਚ ਵੇਖਾਂਗੇ ਜੀ ਆਪਾਂ ਫਾਲਟ ਕੋਡ ਕੀ ਆਉਂਦਾ। इंजन दे विच चेक करांगे फॉल्ट कोड। कोड है 2797 27971। लॉग ऑन सक्सेस जी। रनिंग च हो गया जी। इंजैक्टर थोड़ी साउंड घट गई। तो हुण असीं इहदा नप्पांगे क्लच, फिर ब्रेक, फिर छड्डांगे ब्रेक, फिर छड्डांगे क्लच ते एक्सीलेटर नूं देवांगे। लो जी, जिहड़ा सिस्टम अपना चल पिया ते जिहड़ी हीटर वाली लाइट आ बबलिंग करन लग पई ते रेस आ जिहड़ी आपे होण लग पई। लो जी, तुसीं RPM देख सकदे हो भी आपे हो गई। ते कुछ ही चिरां दे विच इहने जिहड़ी इंजैक्टर वाली नॉकिंग आ ओह खत्म कर देनी है। ਤੁਸੀਂ देख सकते हो भी जी टिक टिक की आवाज़ आती है। ये इंजैक्टर नॉकिंग है, ये अपने आप खत्म हो जानी है तो गड्डी हो जानी है ओके। तो जो आप कोड लाना ये 27971 टर्बो का होता है। ये हुण इंजन रनिंग से लग पिया जी। तो साउंड तुसीं देख सकते हो, डाट निकलते पे आ। एक जी हल्की जी आवाज़ तुम सुनते हो जो आ रही है टिक टिक की, इंजन की जी नॉकिंग है खत्म हो जानी है। ये प्रोसैस 15 मिनट के लगभग होगा जी। ये टर्बो वाले हॉर्स पाइप देखो जी। इंजन के निकली जाते डाट तो RPM की निकली जाती है चीक। हाँ जी, जोड़े एक बारी RPM है स्लो हो जाएंगे तो फिर अपने आप लैन लग पगी। लो जी, हुण फिर RPM लैन लग पई है। तो जो टिक टिक का साउंड तुसीं सुन सकते हो। आ जो टिक टिक का साउंड है इंजैक्टर वाली नॉकिंग है तो खत्म हो जाएगी जी। हुण थोड़े ही चिर दे विच जी जिहड़ी ये लाइट है अपने आप ही बुझ जूगी तो जोड़े RPM वो सैट हो जाएंगे जी। तो इधरों सिस्टम अपना हो जाऊगा ओके। ये स्लो हो के फिर जो होने वाला सिस्टम होगा जी ये ओके हो जाना। आ जी नॉकिंग की साउंड तुम सुनते हो ये खत्म हो रही है ये। ये हर एक चीज़ जहाँ कोई थोड़ा हॉर्स पाइप माड़ा हो जी तो हॉर्स पाइप वगैरह लीकिंग वगैरह पानी की चेक करके फिर ही ये करने का अपना फायदा। टर्बो भी थोड़ा ओके होना चाहिए, इंजन भी थोड़ा ओके होना चाहिए। कूलेंट तो ऑयल तो टर्बो ये चीज़ां मेन चेक करो जी, फिर ही इन्हूं लाओ, नहीं तो पंगा ना लाओ। ਲਓ ਜੀ ਜਿਹੜੇ ਆਰਪੀਐਮ ਹੈ ਆਪਣੇ ਆਪ
ਸਹੀ ਜਗ੍ਹਾ ਤੇ ਆ ਚੁੱਕੇ ਨੇ ਤੇ ਆਪਣਾ ਜਿਹੜਾ ਸਿਸਟਮ ਆ ਓਕੇ ਹੋ ਗਿਆ ਜੀ। ਇਧਰੋਂ ਜਿਹੜਾ ਫਿਨਿਸ਼ ਹੋ ਗਿਆ ਜੀ ਆਪਣਾ ਸਿਸਟਮ ਆ ਜਿਹੜਾ ਬਿਲਕੁਲ ਹੋ ਗਿਆ ਓਕੇ। ਇੰਜਨ ਦਾ ਸਾਊਂਡ ਤੁਸੀਂ ਸੁਣ ਸਕਦੇ ਹੋ ਜੀ। ਏਸੀ ਔਨ ਕਰੀ, ਜਦੋਂ ਏਸੀ ਔਨ ਕਰਾਂਗੇ ਉਦੋਂ ਸਾਊਂਡ ਆ ਜਿਹੜਾ ਸੁਣ ਸਕਦੇ ਹੋ। ਜਿਵੇਂ ਪਹਿਲਾਂ ਹੀ ਕੜ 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 ਟਰੈਕਟਰ ਵਰਗੀ ਆਵਾਜ਼ ਸੀ ਉਹ ਸਹੀ ਹੋ ਗਈ ਆ। ਬੋਰਨਟ ਲਾਈ ਬਾਈ, ਇੰਜਨ ਦਾ ਸਾਊਂਡ ਤੁਸੀਂ ਸੁਣ ਸਕਦੇ ਹੋ ਜੀ। ਬੋਰਨਟ ਰੱਖੇ ਤੋਂ ਜਿਹੜਾ ਸਾਊਂਡ ਆ ਬਿਲਕੁਲ ਹੋ ਗਿਆ ਓਕੇ। ਤੇ ਹੁਣ ਅਸੀਂ ਲਵਾਂਗੇ ਰਾਈਡ ਤੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਦੀ ਬਣੀ ਪਿਕਅਪ ਤੇ ਕੀ ਕਰਦੀ ਆ। ਹਾਂਜੀ ਅਸੀਂ ਗੱਡੀ ਚਲਾ ਕੇ ਦੇਖ ਲਈਏ ਤੇ ਇੰਜਨ ਦਾ ਸਾਊਂਡ ਤੁਸੀਂ ਸੁਣ ਸਕਦੇ ਹੋ। ਪੱਖੇ ਦੀ ਆਵਾਜ਼ ਹੀ ਹੈ ਜੀ, ਇੰਜਨ ਦੀ ਆਵਾਜ਼ ਬਿਲਕੁਲ ਹੋ ਗਈ ਸਾਈਲੈਂਟ। ਹਾਂਜੀ ਅਸੀਂ ਲੈਨੇ ਆ ਰਾਈਡ ਤੇ, ਜਿਹੜੀ ਪਿਕਅਪ ਹੋ ਗਈ ਬਿਲਕੁਲ ਓਕੇ। ਗੱਡੀ 'ਚ ਇੱਕਦਮ ਸਮੂਥ ਚੱਲਦੀ ਹੈ ਜੀ, ਕੋਈ ਨੌਕਿੰਗ ਨਹੀਂ, ਕੋਈ ਇੰਜੈਕਟਰਾਂ ਦੀ ਨੌਕਿੰਗ ਦੀ ਆਵਾਜ਼ ਨਹੀਂ ਆਉਂਦੀ, ਬਿਲਕੁਲ ਓਕੇ ਹੈ। ਗੱਡੀ ਦੀ ਪਿਕਅਪ ਵੀ ਬਿਲਕੁਲ ਓਕੇ ਹੈ ਜੀ ਤੇ ਗੱਡੀ ਵੀ ਬਿਲਕੁਲ ਓਕੇ ਆ। ਤੇ ਜਿਹੜਾ ਇੰਜਨ ਦਾ ਸਾਊਂਡ ਆ ਉਹ ਵੀ ਬਿਲਕੁਲ ਓਕੇ ਆ। ਅੱਗੇ ਤਾਂ ਵਿੱਚ ਜਿਹੜੀ ਇੰਜੈਕਟਰਾਂ ਦੀ ਨੌਕਿੰਗ ਸਾਫ਼ ਹੀ ਸੁਣਾਈ ਦਿੰਦੀ ਸੀ ਤੇ ਹੁਣ ਬਿਲਕੁਲ ਹੋ ਗਈ ਸਾਈਲੈਂਟ। ਧੰਨਵਾਦ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ।